नमस्कार आदाब सत श्री अकाल, मैं हां सरबजीत सिंह, हाजिर हां प्रोग्राम लैके किताबां दे पन्ने। अज तुसी सुनोगे नावलकार नानक सिंह दा लिखिया होया नावल चिट्टा लहू दा 21वां भाग। इस दे प्रकाशक हन लोक साहित्य प्रकाशन अमृतसर। बचन सिंह तुरदा फिरदा बाबे रोडू दी झोंपड़ी वल जा निकलिया। जाके डिठा बाबा रोडू उत्थे नहीं सी ते सुंदरी किसे डूंगी चिंता विच लीन सी। बचन सिंह ने बूहे विच खलो के आवाज दिती, सुंदरी। त्रबक के सुंदरी बोली, हाँ जी। अज केड़े डूंगे ध्यान विच जुड़ी हुई है, तुसी आ गए हो, मैं तुहानू ही उड़ीकदी सां। बचन सिंह ने जद उस दे मूँह वल तक्या तां उह समझ गया कि सुंदरी रो के हटी है। उसने होर बेसबरी नाल पुछया, सुंदरी तू लगदा है रो के हटी है। सुंदरी ने कोई जवाब ना दिता। बचन सिंह की बेताबी होर वध गई। उसने फिर पुछया, जे कोई हर्ज समझनी है तो मैं नहीं पुछदा, पर तुहानू कोई गल दसन विच हर्ज है? सुंदरी ने बदोबदी मुस्कुराने की कोशिश करके बचन सिंह वल तकदिया होया कहा, साडी लच्छो गुआच गई है। गुआच गई? वह किस तरह? वह तो कदे कि जाण वाली नहीं सी, खुली फिरदी रहिंदी सी इत्थे। पता नहीं, जाण वाली तो नहीं सी, पर कोई लै गया। रात दी नहीं लभदी पई, बाबे ने रोटी भी नहीं खाधी ते सारी रात रोंदा रहा। वड्डे वेले दा ढूंढन गया होया है ते नाले नाले की बाबा तुहाडे घर चलिया सी, पर मैं उन्हूं जान नहीं दिता। मैनू पता सी तुसी आओगे। क्यों? काली नाल बचन सिंह ने पुछया, कोई जरूरी काम सी? सुंदरी दे चेहरे ते फिर उदासी आ गई, उस दियां अखां भर आईयां। बचन सिंह दा दिल घाऊमाऊ होण लगा। उसने खीसे चों रुमाल कढ के सुंदरी दियां अखां पूंझदियां होया कहा, सुंदरी छेती दस की गल है? सुंदरी ने बचन सिंह दे हथों रुमाल लै लिया ते अपनियां अखां पूंझदी होई बोली, बाबा कहिंदा सी असीं चले जावांगे। चले जावांगे? किथे? किसे होर वस्ती जा के रहांगे। पर क्यों? सुंदरी रुमाल दी कन्नी नूं वट चाढ़ के उंगली ते लपेट रही सी, मानो ओ इस शुगल विच पै के अपने दिल दी पीड़ नूं भुल जाना चाहुंदी सी। उसने क्यों दा उत्तर देण लई सिर उतां चुक्या, पर गल उस दे गले विच ही अड़ गई। सुंदरी तिंगो जोरी दिल दी गल नूं बाहर धकेलण लई जतन करदी होई बोली, लोकी सानूं इत्थे रहण नहीं देंदे। हैं? रहण नहीं देंदे? क्यों? साडे नाल रोज़ छेड़खानी करदे आ। गल दा भावें बचन सिंह अजे पूरा मतलब नहीं सी समझया, पर इस तों वध सुनण दी हिम्मत हुण उस विच नहीं सी। सुंदरी दा दिल होर थे पाउण लई बोलिया, पर तुहाडी बांदरी नूं लिजा के किसे ने की करना सी? की पता की करना सी। इसे वेले बाबा रोडू अंदर आया। बचन सिंह नूं उसने न्यों के फतेह बुलाई ते एक पासे हो के बैठ गया। उस दे पुछण ते कि बांदरी दा पता लगा कि नहीं, रोडू भुब्बां मार के रो पिया ते उस दे मूहों कोई गल ना निकली। सुंदरी छेती नाल उठी ते उस दे गल विच बाहां पा के साहो साह होई बोली, की गल है बाबा? सुंदरी, रोडू ने धोती दे पल्ले नाल अखां पूंझदिया होया कहा, सुंदरी तेरी लच्छो मर गई। मर गई? किस तरह मर गई बाबा? किसे ने उसनू खूह विच सुट दिता। हाय हाय, खूह विच मैं मर जा। जिस तरह इको दूरबीन नाल कोई दो चीज़ां वेखदा है, इसे तरह बचन सिंह इको दिल नाल उन्हां दोहां दी पीड़ नूं अनुभव कर रहा सी। दोवें रो रहे सन। कुछ चिर रोण तों बाद जद बुढ़े दा दिल हौला होया तां उह हथ जोड़ के बचन सिंह नूं कहण लगा, सरदार जी, तुसां साडे ते बड़ियां मेहरबानियां कीतियां ने। तुहाडे हसाना दा मुल 100 वारी जन्म लै के भी मैं नहीं जे दे सकदा। मेरी बच्ची नूं तुसां पशु तों बंदा बना दिता है, फिर इस दी जान बचाउण लई अपने सिर ते जो कुछ तुसां झल्लिया है, इसका मैं किस जुबान नाल शुक्रिया करा। दिल की मर्जी तो यो सी भई तुहाडे चरणा विच ही जिथे इन्नी उम्र गुजारी है बाकी रहिंदे 4 दिन भी कट लेंदा, पर जापदा है अन्न जल सानू इत्थे होर नहीं रहन दिंदा। सानू खुशियां दिओ जो असीं होर थावें चले जाइए। बचन सिंह दे दिल ते बाणा की वर्खा हो रही सी। उसका कलेजा मुठ विच आ गया। वह बोलिया, पर बाबा जी क्यों? सरदार जी की दसां, इस कुड़ी नूं मैं बड़े दुखां नाल पालिया है। मुठ विच फड़न जोगा चिड़ी दा बोट सी जदों मैं इस नूं लिआंदा सी। इस तों बाद उसने सुंदरी किस तरह लभी इह सारी विथिया सुनाई ते फिर बोलिया, मैनू नहीं पता जो सकी औलाद नाल लोकां दा किहो जिहा मोह हुंदा है, पर मेरे दिल विच इस लई जो मुहब्बत है उह कहण सुनण तों बाहरी है। जद इह नादान सी मैनू इस दे पालण पोषण दा फिकर सी, पर हुण तुसी जाणदे हो
ਇਸ ਦੀ ਉਮਰ ਬਾਲਾਂ ਵਾਲੀ ਨਹੀਂ ਰਹੀ ਅਤੇ ਮੈਂ ਸਰਦਾਰ ਜੀ ਇੱਕ ਕਮੀਨ ਮੰਗਦਾ ਹੋਇਆ ਗਲੀਆਂ ਦੇ ਕੱਖਾਂ ਵਿੱਚ ਹਿੱਲਣ ਜੁੱਲਣ ਦਾ ਬਲ ਹੋਵੇਗਾ ਪਰ ਮੇਰੇ ਵਿੱਚ ਨਹੀਂ ਜੇ ਮੈਂ ਕਹਿੰਦਾ ਵਾਂ ਮੈਂ ਕਿਸੇ ਦਾ ਕੀ ਵਿਗਾੜ ਲਵਾਂਗਾ ਉਹ ਫਿਰ ਡੁਸਕ ਡੁਸਕ ਕੇ ਰੋਣ ਲੱਗ ਪਿਆ ਫਿਰ ਬੋਲਿਆ ਕਈਆਂ ਮਹੀਨਿਆਂ ਤੋਂ ਮੈਂ ਵੇਖਦਾ ਵਾਂ ਪਿੰਡ ਦੇ ਬੰਦਿਆਂ ਦਾ ਵਰਤਾਰਾ ਸਾਡੇ ਨਾਲ ਚੰਗਾ ਨਹੀਂ ਜੇ ਰਾਤ ਨੂੰ ਕਈ ਗੱਭਰੂ ਇਕੱਠੇ ਹੋ ਗਏ ਕੁੱਲੀ ਦੁਆਲੇ ਬੋਲੀਆਂ ਦੇ ਗਿੱਧੇ ਪਾਉਂਦੇ ਫਿਰਦੇ ਰਹਿੰਦੇ ਨੇ ਐਸੀਆਂ ਗੱਲਾਂ ਸਾਨੂੰ ਸੁਣਾ ਕੇ ਕਹਿੰਦੇ ਨੇ ਜਿਨ੍ਹਾਂ ਨੂੰ ਸੁਣ ਕੇ ਕਲੇਜੇ ਵਿੱਚ ਭਾਂਬੜ ਬਲ ਉੱਠਦੇ ਨੇ ਨਾਲੇ ਤੁਹਾਡਾ ਵੀ ਨਾਂ ਲੈ ਕੇ ਬਚਨ ਸਿੰਘ ਨੂੰ ਉਸਦੀ ਮਾਂ ਨੇ ਜੋ ਗੱਲਾਂ ਕਹੀਆਂ ਸਨ ਉਹਨਾਂ ਨੂੰ ਸੁਣ ਕੇ ਉਹ ਆਪ ਵੀ ਬੜਾ ਦੁਖੀ ਸੀ ਅਤੇ ਇਸ ਮੁਸੀਬਤ ਤੋਂ ਬਚਣ ਲਈ ਹੀ ਸੋਚ ਰਿਹਾ ਸੀ ਪਰ ਰੋਡੂ ਦਾ ਹਾਲ ਸੁਣ ਕੇ ਉਸਨੂੰ ਆਪਣੇ ਸਾਰੇ ਦੁੱਖ ਭੁੱਲ ਗਏ ਕਿੰਨਾ ਚਿਰ ਉਹ ਸੋਚਾਂ ਵਿੱਚ ਪਿਆ ਰਿਹਾ ਫਿਰ ਬੋਲਿਆ ਮੈਨੂੰ ਸੁਣ ਕੇ ਬੜਾ ਦੁੱਖ ਹੋ ਰਿਹਾ ਹੈ ਪਰ ਸਮਝ ਨਹੀਂ ਆਉਂਦੀ ਜੋ ਉਸਦਾ ਕੀ ਇਲਾਜ ਕੀਤਾ ਜਾਵੇ ਅਤੇ ਫਿਰ ਤੁਸਾਂ ਹੁਣ ਕੀ ਸਲਾਹ ਕੀਤੀ ਜੇ ਰੋਡੂ ਨੇ ਅੱਖਾਂ ਪੂੰਝਦਿਆਂ ਹੋਇਆਂ ਕਿਹਾ ਸਰਦਾਰ ਜੀ ਕੀ ਦੱਸਾਂ ਜੇ ਸੁੰਦਰਾਂ ਦਾ ਫਿਕਰ ਨਾ ਹੁੰਦਾ ਤਾਂ ਮੈਂ ਮਰਦੇ ਦਮ ਤੱਕ ਇੱਥੋਂ ਨਾ ਜਾਂਦਾ ਇਸ ਥਾਂ ਨਾਲ ਅਤੇ ਇਸ ਕੱਖਾਂ ਦੀ ਕੁੱਲੀ ਨਾਲ ਮੇਰਾ ਬੜਾ ਮੋਹ ਪੈ ਗਿਆ ਹੈ ਇਸ ਨੂੰ ਛੱਡਣ ਵੇਲੇ ਪਤਾ ਨਹੀਂ ਮੇਰਾ ਕੀ ਹਾਲ ਹੋਵੇਗਾ ਪਰ ਕੀ ਕਰਾਂ ਜਵਾਨ ਧੀ ਬੂਹੇ 'ਤੇ ਹੋਵੇ ਅਤੇ ਫਿਰ ਦੱਸੋ ਬੰਦੇ ਤੋਂ ਕਦ ਤੱਕ ਇਹੋ ਜਿਹੀਆਂ ਗੱਲਾਂ ਸਹਾਰੀਆਂ ਜਾਂਦੀਆਂ ਨੇ ਨਾਲੇ ਇਸ ਦਾ ਵੀ ਕੋਈ ਫਿਕਰ ਕਰਨਾ ਹੋਇਆ ਅਕਸਰ ਰੂੜੀ ਦਾ ਕੂੜਾ ਸਰਦਾਰ ਜੀ ਰੂੜੀ 'ਤੇ ਸੁੱਟਣਾ ਹੀ ਹੋਇਆ ਨਾ ਕੁਝ ਚਿਰ ਠਹਿਰ ਕੇ ਰੋਡੂ ਫਿਰ ਬੋਲਿਆ ਅਤੇ ਸਰਦਾਰ ਜੀ ਇਸ ਹੀਰੇ ਨੂੰ ਮੈਂ ਹੁਣ ਕੌਡਾਂ ਦੇ ਕੁੱਜੇ ਵਿੱਚ ਬੰਦ ਕਰਦਿਆਂ ਇਹ ਵੀ ਔਖੀ ਗੱਲ ਹੈ ਤੁਹਾਡੀ ਮਿਹਰਬਾਨੀ ਨਾਲ ਇੰਨਾ ਪੜ੍ਹੀ ਗੁੜੀ ਅਤੇ ਫਿਰ ਕਲੰਦਰਾਂ ਜਾਂ ਬਾਜ਼ੀਗਰਾਂ ਦੇ ਘਰ ਜਾਵੇ ਇਹ ਮੈਥੋਂ ਕਿੱਦਾਂ ਸਹਾਰਿਆ ਜਾਊ ਮੈਂ ਤਾਂ ਚਾਹੁੰਦਾ ਸਾਂ ਜਿਹੀ ਸੁੰਦਰੀ ਏ ਉਹੋ ਜਿਹਾ ਹੀ ਇਸ ਲਈ ਜੋੜਾ ਲੱਭਦਾ ਪਰ ਏਡੇ ਕਰਮ ਕਿੱਥੇ ਬਚਨ ਸਿੰਘ ਇਸ ਵੇਲੇ ਕੁਝ ਹੋਰ ਹੀ ਸੋਚ ਰਿਹਾ ਸੀ ਅਖੀਰ ਉਹ ਕਿਸੇ ਸਿੱਟੇ 'ਤੇ ਪੁੱਜਣ ਤੋਂ ਬਾਅਦ ਬੋਲਿਆ ਬਾਬਾ ਜੀ ਮੈਂ ਤੁਹਾਨੂੰ ਨਹੀਂ ਜਾਣ ਦਿਆਂਗਾ ਸੁੰਦਰੀ ਨੂੰ ਕੁਦਰਤ ਨੇ ਰੁਲਦੀ ਫਿਰਨ ਲਈ ਨਹੀਂ ਬਣਾਇਆ ਮੈਂ ਚਾਹੁੰਦਾ ਅਜੇ ਇਹ ਹੋਰ ਪੜ੍ਹਾਈ ਕਰੇ ਰੋਡੂ ਨੇ ਇਹ ਗੱਲ ਇਸ ਤਰ੍ਹਾਂ ਸੁਣੀ ਜਿਵੇਂ ਉਮਰ ਕੈਦ ਦੀ ਸਜ਼ਾ ਪਾ ਚੁੱਕੇ ਦੋਸ਼ੀ ਨੂੰ ਕੋਈ ਵਕੀਲ ਕਹਿ ਦੇ ਮੈਂ ਤੈਨੂੰ ਬਰੀ ਕਰਾਉਣ ਦਾ ਜੁੰਮਾ ਲੈਂਦਾ ਹਾਂ ਉਹ ਧੜਕਦੇ ਦਿਲ ਨਾਲ ਬੋਲਿਆ ਸਰਦਾਰ ਜੀ ਤੁਸੀਂ ਅੱਗੇ ਕੀ ਫਰਕ ਰੱਖਿਆ ਹੈ ਸਾਡੇ ਬਦਲੇ ਤੁਹਾਨੂੰ ਅੱਗੇ ਥੋੜ੍ਹੇ ਕਜੀਏ ਵੇਖਣੇ ਪਏ ਨੇ ਤੁਹਾਡੀਆਂ ਸਰਦਾਰੀਆਂ ਕਾਇਮ ਰਹਿਣ ਅਤੇ ਵਧੋ ਫੁੱਲੋ ਮੇਰੇ ਲਈ ਕਾਹਨੂੰ ਫਿਕਰਾਂ ਵਿੱਚ ਪੈਂਦੇ ਹੋ ਉਹ ਜਾਣੇ ਜੋ ਮੇਰੇ ਕਰਮਾਂ ਵਿੱਚ ਲਿਖਿਆ ਹੈ ਸਹਿ ਲਵਾਂਗਾ ਤੁਸੀਂ ਨਾ ਚਿੰਤਾ ਵਿੱਚ ਪਵੋ ਅਤੇ ਸਾਨੂੰ ਜਾਣ ਦਿਓ ਬਚਨ ਸਿੰਘ ਹੌਂਸਲੇ ਨਾਲ ਬੋਲਿਆ ਪਰ ਬਾਬਾ ਜੀ ਮੈਂ ਇਹ ਨਹੀਂ ਸਹਿ ਸਕਦਾ ਰੋਡੂ ਨੇ ਭਰੇ ਗੱਲ ਨਾਲ ਕਿਹਾ ਜੋ ਤੁਹਾਨੂੰ ਚੰਗਾ ਲੱਗੇ ਬਚਨ ਸਿੰਘ ਬੁੱਢੇ ਦਾ ਹੱਥ ਫੜ ਕੇ ਬੋਲਿਆ ਸਭ ਕੁਝ ਠੀਕ ਹੋ ਜਾਏਗਾ ਇਹ ਸਭ ਸੁੰਦਰੀ ਦੇ ਇੱਥੇ ਹੋਣ ਕਰਕੇ ਹੈ ਸੁੰਦਰੀ ਨੂੰ ਮੈਂ ਕਿਸੇ ਸਕੂਲ ਵਿੱਚ ਦਾਖਲ ਕਰਾ ਦਿਆਂਗਾ ਸੁੰਦਰੀ ਜੋ ਹੁਣ ਤੱਕ ਚੁੱਪ ਬੈਠੀ ਸੀ ਇਸ ਤਰ੍ਹਾਂ ਬਚਨ ਸਿੰਘ ਵੱਲ ਤੱਕੀ ਜਿਵੇਂ ਇੱਕ ਜੀਵਨ ਤੋਂ ਨਿਰਾਸ਼ ਰੋਗੀ ਨੂੰ ਕੋਈ ਜੀ ਦਾਨ ਦੇ ਦੇਵੇ ਉਹ ਮੁਸਕਰਾਉਂਦੀ ਹੋਈ ਉਸ ਵੱਲ ਤੱਕੀ ਅਤੇ ਬਚਨ ਸਿੰਘ ਵੀ ਉਸੇ ਤਰ੍ਹਾਂ ਮੁਸਕਰਾ ਕੇ ਉੱਥੋਂ ਚਲਾ ਗਿਆ ਬਚਨ ਸਿੰਘ ਨੇ ਸੁੰਦਰੀ ਨੂੰ ਲਾਹੌਰ ਦੇ ਇੱਕ ਕੰਨਿਆ ਆਸ਼ਰਮ ਵਿੱਚ ਦਾਖਲ ਕਰਵਾ ਦਿੱਤਾ ਬਚਨ ਸਿੰਘ ਖਿਆਲ ਕਰਨ ਲੱਗਾ ਕਿ ਉਸਦੇ ਸਿਰ ਤੋਂ ਨਾ ਕੇਵਲ ਜ਼ਿੰਮੇਵਾਰੀ ਦੀ ਇੱਕ ਬੋਝਲ ਪੰਡ ਹੀ ਉੱਤਰ ਗਈ ਹੈ ਸਗੋਂ ਉਹ ਕਈਆਂ ਭਵਿਸ਼ਤ ਔਕੜਾਂ ਤੋਂ ਵੀ ਬਚ ਗਿਆ ਹੈ ਪਰ ਅੰਦਰੋਂ ਅੰਦਰ ਉਸਦੇ ਵਿਰੋਧੀ ਕੀ ਕਰ ਰਹੇ ਅਤੇ ਕੀ ਸੋਚ ਰਹੇ ਹਨ ਇਸ ਦਾ ਉਸਨੂੰ ਕੁਝ ਪਤਾ ਨਹੀਂ ਸੀ ਉੱਪਰੋਂ ਉੱਪਰੋਂ ਗੱਲ ਇੱਕ ਤਰ੍ਹਾਂ ਨਾਲ ਠੰਡੀ ਹੋ ਗਈ ਸੀ ਜਿਸ ਦਿਨ ਦੀ ਸੁੰਦਰੀ ਦੀਵਾਨਪੁਰੋਂ ਗਈ ਹੈ ਲਗਭਗ ਹਰ ਤਰ੍ਹਾਂ ਦੀ ਚਰਚਾ ਬੰਦ ਹੋ ਚੁੱਕੀ ਹੈ ਪਰ ਪਾਲਾ ਸਿੰਘ ਦੇ ਦਿਲ 'ਤੇ ਕਰੜੀ ਸੱਟ ਵੱਜੀ ਹੈ ਕਿੱਥੇ ਤਾਂ ਉਹ ਸੁੰਦਰੀ ਨੂੰ ਉਡਾਉਣ ਦੇ ਬੰਨ ਨੂੰ ਬੰਨ ਰਿਹਾ ਸੀ ਅਤੇ ਕਿੱਥੇ ਸੁੰਦਰੀ ਦਾ ਪਰਛਾਵਾਂ ਦੇਖਣੋਂ ਵੀ ਗਿਆ ਪਾਲਾ ਸਿੰਘ ਦੇ ਦਿਲ ਵਿੱਚ ਅੱਗੇ ਹੀ ਬਚਨ ਸਿੰਘ ਦੇ ਵਿਰੁੱਧ ਅੱਗ ਮੱਚੀ ਰਹਿੰਦੀ ਸੀ ਹੁਣ ਤਾਂ ਇਹ ਹੋਰ ਵੀ ਭੜਕ ਉੱਠੀ ਉਹ ਸਮਝ ਰਿਹਾ ਸੀ ਕਿ ਬਚਨ ਸਿੰਘ ਨੇ ਉਸ ਦਾ ਸ਼ਿਕਾਰ ਖੋਹ ਲਿਆ ਹੈ ਉਸਨੂੰ ਹੋਰ ਸਭ ਕੁਝ ਭੁੱਲ ਗਿਆ ਛੁੱਟ ਇਸ ਤੋਂ ਕਿ ਕਿਸੇ ਤਰ੍ਹਾਂ ਸੁੰਦਰੀ ਨੂੰ ਵਾਪਸ ਲਿਆਂਦਾ ਜਾਵੇ ਪਰ ਕੀਕਰ ਲਿਆਂਦਾ ਜਾਵੇ ਅਖੀਰ ਸੋਚਾਂ ਦੇ ਘੋੜੇ ਦੌੜਾ ਦੌੜਾ ਕੇ ਉਹ ਇਸ ਸਿੱਟੇ 'ਤੇ ਪੁੱਜਾ ਕਿ ਜਦ ਤੀਕ ਬਾਬੇ ਰੋਡੂ ਅਥਵਾ ਬਚਨ ਸਿੰਘ ਉੱਤੇ ਕੋਈ ਕਰੜੀ ਮੁਸੀਬਤ ਨਾ ਆ ਪਵੇ ਤਦ ਤੀਕ ਸੁੰਦਰੀ ਦਾ ਪੜ੍ਹਾਈ ਛੱਡ ਕੇ ਇੱਥੇ ਆਉਣਾ ਜਾਂ ਉਸਦੇ ਜਾਲ ਵਿੱਚ ਫਸਣਾ ਮੁਸ਼ਕਲ ਹੈ ਸਹਿਜੇ ਸਹਿਜੇ ਉਸਨੇ ਆਪਣੀ ਕੋਸ਼ਿਸ਼ ਜਾਰੀ ਰੱਖੀ ਪਰ ਇਸ ਕੋਸ਼ਿਸ਼ ਦਾ ਸਿੱਟਾ ਨਿਕਲਣ ਵਿੱਚ ਥੋੜ੍ਹਾ ਚਿਰ ਨਹੀਂ ਸਗੋਂ 3 ਵਰ੍ਹੇ ਲੱਗ ਗਏ ਸੁੰਦਰੀ ਦਾ ਵੱਖ ਹੋਣਾ ਬਚਨ ਸਿੰਘ ਨੂੰ ਇਵੇਂ ਜਾਪਦਾ ਸੀ ਜਿਸ ਤਰ੍ਹਾਂ ਉਸਦੀ ਦੁਨੀਆ ਵਿੱਚੋਂ ਕੋਈ ਚੀਜ਼ ਗੁਆਚ ਗਈ ਹੋਵੇ ਉਹ ਮਹੀਨੇ ਦੇ ਮਹੀਨੇ ਸੁੰਦਰੀ ਦੀ ਪੜ੍ਹਾਈ ਦਾ ਖਰਚ ਭੇਜ ਦਿੰਦਾ ਅਤੇ ਨਾਲ ਹੀ ਬਾਬੇ ਰੋਡੂ ਦੀ ਖ਼ਬਰ ਸੁਰਤ ਵੀ ਰੱਖਦਾ ਸੀ ਰੋਜ਼ ਇੱਕ ਅੱਧ ਵਾਰੀ ਉਸਦੀ ਕੁੱਲੀ ਵਿੱਚ ਝੱਟ ਘੜੀ ਜਾ ਬੈਠਦਾ
ਅਤੇ ਕਈ ਤਰ੍ਹਾਂ ਦੀਆਂ ਗੱਲਾਂ ਨਾਲ ਸੁੰਦਰੀ ਦੇ ਵਿਛੋੜੇ ਵਿੱਚ ਤੜਫ ਰਹੇ ਰੋਡੂ ਦਾ ਦਿਲ ਪਰਚਾਉਂਦਾ ਸੀ। ਸਮੇਂ ਦਾ ਚੱਕਰ ਆਪਣੀ ਚਾਲ ਚੱਲਦਾ ਗਿਆ। ਸੁੰਦਰੀ ਨੇ ਪੂਰੇ 3 ਵਰ੍ਹੇ ਪੜ੍ਹਾਈ ਜਾਰੀ ਰੱਖੀ ਅਤੇ ਇਸ ਤੋਂ ਬਾਅਦ 10ਵੀਂ ਦਾ ਇਮਤਿਹਾਨ ਪਾਸ ਕਰਕੇ ਉਸ ਨੂੰ ਮੁੜ ਦੀਵਾਨਪੁਰ ਆਉਣਾ ਪਿਆ। ਦੋਸਤੋ, ਤੁਸੀਂ ਸੁਣ ਰਹੇ ਸੀ ਨਾਵਲਕਾਰ ਨਾਨਕ ਸਿੰਘ ਦਾ ਲਿਖਿਆ ਹੋਇਆ ਨਾਵਲ ਚਿੱਟਾ ਲਹੂ ਦਾ 21ਵਾਂ ਭਾਗ। ਅੱਜ ਇੰਨਾ ਹੀ। ਰੱਬ ਰਾਖਾ।